IBS ਪੇਸ਼ੈਂਟ ਜਿਹੜੇ ਹੁੰਦੇ ਨੇ ਨਾ ਵਿਚਾਰੇ ਦੁਖੀ ਬਹੁਤ ਹੁੰਦੇ ਨੇ, ਪਰ ਉਹਨਾਂ ਦੇ ਘਰ ਵਾਲੇ ਉਹਨਾਂ ਦਾ ਸਾਥ ਛੱਡ ਦਿੰਦੇ। IBS ਕੀ ਹੈ ਪਹਿਲਾਂ ਇਹ ਦੱਸੋ। IBS ਹੁੰਦਾ ਇੱਕ ਇਰੀਟੇਬਲ ਬਾਉਲ ਸਿੰਡਰੋਮ। ਪੇਟ ਜਿਹੜਾ ਨਾ ਇਰੀਟੇਬਲ ਹੋ ਜਾਂਦਾ, ਕੁਝ ਵੀ ਖਾਓ ਬੰਦਾ ਕਹਿੰਦਾ ਯਾਰ ਮੈਂ ਤਾਂ ਟਾਇਲਟ ਚੱਲਿਆ, ਮੈਨੂੰ ਨਹੀਂ ਹਜਮ ਹੋਇਆ, ਅਜੇ ਖਾਦਾ ਹੈ ਨਹੀਂ, ਖਾਣ ਤੋਂ ਦੇਖਦੇ ਸਾਰੀ ਖਾਣਾ ਨਾਲ ਲੈਟਰਿਨ ਆ ਜਾਂਦੀ ਕਿ ਮੇਰੇ ਪੇਟ 'ਚ ਕੁਝ ਘਾਉ ਹੋ ਰਿਹਾ, ਮੈਂ ਤਾਂ ਚੱਲਿਆ। ਤੇ ਉਹ ਕਈ ਐਸੇ ਨੇ ਕਹਿੰਦੇ ਨੇ ਮੈਨੂੰ ਤਾਂ ਕਦੀ ਪੇਟ ਸਾਫ਼ ਹੁੰਦਾ, ਕਦੀ ਪੇਟ ਸਾਫ਼ ਹੀ ਨਹੀਂ ਹੁੰਦਾ। ਮੈਂ ਕਿਹਾ ਤੂੰ ਟਾਇਲਟ ਕਿੰਨੀ ਵਾਰੀ ਜਾਂਦਾ? ਕਹਿੰਦਾ ਮੈਂ 10 ਵਾਰੀ ਜਾਂਦਾ ਲੈਟਰਿਨ, ਔਰ ਮੇਰਾ ਪੇਟ ਨਹੀਂ ਸਾਫ਼ ਹੋਇਆ। ਔਰ ਉੱਥੇ ਜਾ ਕੇ ਬੈਠ ਕੇ ਆ ਜਾਂਦੇ ਨੇ ਤੇ ਇਹੀ ਕਰਦੇ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਉਹਨਾਂ ਦੀ ਗੱਲ ਨੂੰ ਉਹਨਾਂ ਦੇ ਘਰ ਦੇ ਸੀਰੀਅਸਲੀ ਲੈਣਾ ਬੰਦ ਕਰ ਦਿੰਦੇ। ਉਹ ਵਿਚਾਰੇ ਦੁਖੀ ਹੁੰਦੇ ਕਿ ਪਤਾ ਨਹੀਂ ਇਹਨੂੰ ਕੀ ਹੋਇਆ, ਇਸ ਤਰ੍ਹਾਂ ਦੀ ਕੋਈ ਬਿਮਾਰੀ ਹੁੰਦੀ ਨਹੀਂ। ਡਾਕਟਰਾਂ ਕੋਲ ਜਾਂਦੇ ਨੇ, ਡਾਕਟਰ ਵੀ ਦਵਾਈਆਂ ਦੇ ਕੇ ਸਾਰੇ ਟੈਸਟ, ਇੰਨੀ ਫਾਈਲ ਹੁੰਦੀ ਹੈ ਸਾਰੀ ਨਾਰਮਲ, ਕੋਈ ਅਬਨੋਰਮੈਲਿਟੀ ਨਹੀਂ ਆਉਂਦੀ। ਜ਼ਿਆਦਾਤਰ ਲੋਕਾਂ 'ਚ 90-95% ਕੋਈ ਅਬਨੋਰਮਲ, ਸਾਰੇ ਟੈਸਟ ਨਾਰਮਲ ਆਉਂਦੇ। ਘਰ ਦੇ ਕਹਿੰਦੇ ਯਾਰ ਤੂੰ ਠੀਕ ਠਾਕ ਹੈਗਾ, ਔਰ ਉਹ ਲੈਟਰਿਨ ਜਾਣ ਤੋਂ ਨਹੀਂ ਹਟਦਾ। ਔਰ ਡਾਕਟਰ ਕਹਿੰਦੇ ਤੂੰ ਠੀਕ ਠਾਕ ਹੈ, ਉਹਨੂੰ ਡਾਕਟਰ ਨੂੰ ਸਾਈਕੈਟਰਿਸਟ ਕੋਲ ਭੇਜ ਦਿੰਦੇ। ਉਹ ਸਾਈਕੈਟਰਿਸਟ ਉਹਨੂੰ ਗੋਲੀਆਂ ਖਵਾ ਕੇ ਨੀਂਦ ਦੀਆਂ ਹੋਰ ਕਨਫਿਊਜ਼ ਕਰੀ ਰੱਖਦਾ। ਉਹ ਵਿਚਾਰਾ ਪੇਸ਼ੈਂਟ ਦੁਖੀ ਹੋਇਆ ਰਹਿੰਦਾ। ਘਰ ਦੇ ਕਹਿੰਦੇ ਨੇ ਇਹਦਾ ਤਾਂ ਦਿਮਾਗ ਖਰਾਬ, ਐਵੇਂ ਤੰਗ ਕਰਦਾ ਸਾਨੂੰ। ਮੇਰੇ ਕੋਲ ਜਿਹੜੇ ਆਉਂਦੇ ਨੇ, ਅੱਛਾ ਪੇਸ਼ੈਂਟ ਜਦੋਂ ਵੀ ਆਏਗਾ ਨਾ ਇੱਕ ਲਿਸਟ ਬਣਾ ਕੇ ਰੱਖੇਗਾ ਜਿਹੜੇ ਉਹਦੇ ਸਿੰਪਟਮ ਨੇ। ਜਿਹੜਾ IBS ਵਾਲਾ ਨਾਰਮਲ ਪੇਸ਼ੈਂਟ ਜਿਹੜਾ ਉਹ ਨਹੀਂ ਲਿਸਟ ਬਣਾਉਂਦਾ, ਉਹਦੀ ਜੇਬ 'ਚ ਲਿਸਟ ਜ਼ਰੂਰ ਹੋਏਗੀ। ਹੁਣ ਤਾਂ ਇਹ ਹੋ ਗਿਆ ਜਿਹੜਾ ਮੇਰੇ ਕੋਲ ਆਉਂਦਾ ਨਾ, ਡਾਕਟਰ ਸਾਹਿਬ ਮੈਂ ਪੁੱਛਦਾ ਕੀ ਹੋਇਆ ਤੈਨੂੰ, ਕਹਿੰਦਾ 1 ਮਿੰਟ ਠਹਿਰੋ ਮੈਂ ਜਰਾ ਲਿਸਟ ਕੱਢ ਲਾਂ। ਜਦੋਂ ਲਿਸਟ ਨੂੰ ਜੇਬ ਨੂੰ ਹੱਥ ਪਾਉਂਦਾ, ਇਹ ਜਿਹੇ ਕਿੰਨੇ ਕਿਸੇ ਹੋ ਗਏ? ਮੈਂ ਰੋਜ਼ ਦੇ ਇੱਕ ਦੋ ਪੇਸ਼ੈਂਟ ਦੇਖਦਾ, ਕਿੰਨੇ ਸਾਲਾਂ ਤੋਂ ਦੇਖ ਰਿਹਾ। ਜਦੋਂ ਹੀ ਕੋਈ ਪੇਸ਼ੈਂਟ ਜੇਬ 'ਚੋਂ ਕੁਝ ਲਿਸਟ ਕੱਢਣ ਲੱਗੇ ਨਾ, ਮੈਂ ਕਹਿੰਦਾ ਤੈਨੂੰ IBS ਹੈਗਾ। ਮੈਂ ਕਿਹਾ तेरी फाइल से कुछ ना, कहता फाइल तो देख लो। मैं कहा फाइल सब नॉर्मल है। कहता आपको कैसे पता नॉर्मल है? ਉਹਦੇ ਜਿਹੜੇ ਘਰ ਦੇ ਹੁੰਦੇ ਨੇ ਨਾਲ ਬੈਠੇ ਹੁੰਦੇ, ਉਹ ਏਦਾਂ ਬੈਠੇ ਹੁੰਦੇ ਨੌਨ ਸੀਰੀਅਸ, ਕਿ ਇਹਨਾਂ ਆਪਣੀ ਸਟੋਰੀ ਸੁਣਾਣੀ ਹੈ। ਉਹ ਘਰ ਦੇ ਉਹਦਾ ਸਾਥ ਨਹੀਂ ਦਿੰਦੇ। ਪਰ ਉਹ ਜਿਹੜਾ ਪੇਸ਼ੈਂਟ ਹੈ ਉਹ ਦੁਖੀ ਹੁੰਦਾ ਅੰਦਰੋਂ। ਕਹਿੰਦਾ ਇੱਕ ਤਾਂ ਪੇਸ਼ੈਂਟ ਐਸਾ ਹੈ, ਕਹਿੰਦਾ ਡਾਕਟਰ ਸਾਹਿਬ ਮੇਰੇ ਨਾਲ ਕਾਉ ਹੁੰਦਾ ਰਹਿੰਦਾ 24 ਘੰਟੇ, ਔਰ ਕੁਛ ਨਾ ਕੁਛ ਏਦਾਂ ਲੱਗਦਾ ਕੋਈ ਚੱਕੀ ਚੱਲ ਰਹੀ ਹੈ ਅੰਦਰ। ਮੈਂ ਕਿਹਾ ਕੋਈ ਗੱਲ ਨਹੀਂ, ਠੀਕ ਕਰ ਦਾਂਗੇ ਤੁਹਾਨੂੰ। ਕਹਿੰਦਾ ਨਹੀਂ ਠੀਕ ਨਹੀਂ ਕਰ ਸਕਦੇ ਤੁਸੀਂ। ਮੈਂ ਕਿਉਂ? ਕਹਿੰਦਾ ਮੇਰੇ ਪੇਟ ਦੇ ਅੰਦਰ ਭੂਤ ਵੜਿਆ ਹੈ। ਮੈਂ ਕਿਹਾ ਭੂਤ ਜਿਹੜਾ ਉਹ ਦਵਾਈ ਦਾਂਗੇ ਨਿਕਲ ਜਾਏਗਾ। ਕਹਿੰਦਾ ਨਹੀਂ, ਉਹ ਜਦੋਂ ਮੈਂ ਡਾਕਟਰ ਕੋਲ ਜਾਣਾ ਨਾ ਉਦੋਂ ਨਿਕਲ ਕੇ ਬਾਹਰ ਖੜਾ ਹੋ ਜਾਂਦਾ। ਮੈਂ ਕਿਹਾ ਹੁਣ ਭੂਤ ਇੱਥੇ ਖੜਾ ਹੈ ਕਿ ਨਹੀਂ? ਕਹਿੰਦਾ ਦੇਖੋ ਤੁਹਾਨੂੰ ਥੋੜਾ ਨਜ਼ਰ ਆਏਗਾ ਭੂਤ ਇੱਥੇ ਖੜਾ ਹੈ। ਮੈਂ ਕਿਹਾ ਯਾਰ ਇਹ ਤਾਂ ਮੈਂ ਦੇਖਿਆ ਉੱਥੇ ਕੋਈ ਭੂਤ ਸੀਗਾ ਨਹੀਂ। ਮੈਂ ਕਿਹਾ ਚੱਲ ਤੈਨੂੰ ਨਜ਼ਰ ਆਉਂਦਾ? ਕਹਿੰਦਾ ਹਾਂ ਮੈਨੂੰ ਨਜ਼ਰ ਆਉਂਦਾ। ਇਹ ਸਾਡੀਆਂ ਗੱਲਾਂ ਸੁਣ ਰਿਹਾ, ਤੁਸੀਂ ਮੈਨੂੰ ਕੋਈ ਤਰੀਕਾ ਦੱਸੋਗੇ, ਇਹ ਭੂਤ ਮੈਨੂੰ ਠੀਕ ਨਹੀਂ ਹੋਣ ਦੇਗਾ। ਇਹ ਕਹਿੰਦਾ ਮੈਂ ਜਦੋਂ ਸਾਈਕਲ ਚਲਾਉਣ ਲੱਗਦਾ ਨਾ ਹੈਲਥ ਵਾਸਤੇ, ਤੇ ਮੇਰੇ ਸਾਈਕਲ ਨੂੰ ਟਾਈਟ ਕਰ ਦਿੰਦਾ। ਉਹ ਤੁਰਦਾ ਹੀ ਨਹੀਂ ਸਾਈਕਲ, ਕਹਿੰਦਾ ਅੱਗੇ ਉਹਦੀ ਚੇਨ ਟਾਈਟ ਕਰ ਦਿੰਦਾ। ਮੈਂ ਕਿਹਾ ਚੇਨ ਨਹੀਂ ਟਾਈਟ ਹੁੰਦੀ, ਤੁਸੀਂ ਸਾਈਕਲ ਘੱਟ ਚਲਾਉਂਦੇ ਹੋ, ਤੁਹਾਨੂੰ ਔਖਾ ਲੱਗਦਾ ਚਲਾਉਣਾ। ਤੇ ਇਹ ਵਹਿਮੀ ਵੀ ਬਣ ਜਾਂਦੇ ਨੇ, ਡਰਪੋਕ ਵੀ ਬਣ ਜਾਂਦੇ ਨੇ, ਔਰ ਵਿਚਾਰੇ IBS ਵਾਲੇ ਪੇਸ਼ੈਂਟ ਸਾਥ ਉਹਨਾਂ ਦਾ ਕੋਈ ਦਿੰਦਾ ਨਹੀਂ। ਔਰ ਇਸ ਦਾ ਤੁਹਾਡੇ ਕੋਲ ਕੀ ਇਲਾਜ ਹੈ? ਇਹਦੇ 'ਚ ਦੇਖੋ ਜੀ, ਮੈਂ ਸਮਝਦਾ ਕਿ ਇਹ ਪੇਸ਼ੈਂਟ ਬਿਮਾਰ ਨੇ ਐਕਚੁਅਲ 'ਚ। ਇਹ ਨਹੀਂ ਹੈ ਕਿ ਕੋਈ ਮਜ਼ਾਕ ਅਲੱਗ ਗੱਲ ਹੈ, ਪਰ ਉਹਨਾਂ ਨੂੰ ਪ੍ਰੋਬਲਮ ਹੈ। ਪੇਟ ਜਿਹੜਾ ਉਹਦੇ 'ਚ ਉਹਦਾ ਮਾਈਂਡ ਨਾਲ ਰਿਲੇਸ਼ਨ ਤਾਂ ਹੈਗਾ ਹੀ ਹੈ। ਤੇ ਆਯੁਰਵੈਦਿਕ 'ਚ ਇਹਨਾਂ ਨੂੰ ਰਿਜ਼ਲਟ ਮਿਲਦਾ ਜਿਹੜਾ ਬੇਲ ਹੁੰਦਾ ਨਾ, ਬੇਲ ਜਿਹਨੂੰ ਕਹਿੰਦੇ ਨੇ, ਉਹਦੇ ਸ਼ਿਵਜੀ ਭਗਵਾਨ ਦੇ ਅੱਗੇ ਜਾ ਕੇ ਸੋਮਵਾਰ ਨੂੰ ਤੁਸੀਂ ਉਹਦੇ ਬੇਲ ਪੱਤਰ ਚੜਾਉਂਦੇ ਹੋ, ਤੇ ਬੇਲ ਦੀ ਜਿਹੜੀ ਗਿਰੀ ਹੈ ਉਹਦਾ ਚੂਰਨ ਜਿਹੜਾ ਉਹ ਬਹੁਤ ਕਾਮਯਾਬ ਹੈ। ਉਹਦਾ ਸ਼ਰਬਤ ਵੀ ਆਉਂਦਾ, ਉਹਦਾ ਚੂਰਨ ਵੀ ਆਉਂਦਾ, ਉਹਦਾ ਜੈਮ ਵੀ ਆਉਂਦਾ, ਉਹਦਾ ਚਵਨਪ੍ਰਾਸ਼ ਵੀ ਆਉਂਦਾ। ਸਾਡੇ ਕੋਲ ਕੈਪਸੂਲ ਵੀ ਹੈਗੇ ਨੇ ਜੀ, ਉਹ ਮੈਂ ਦਿੰਦਾ ਨਾਲ। ਕੁਟਜ ਦਿੰਦਾ। ਕੁਟਜ ਇੱਕ ਜੜੀ ਬੂਟੀ ਹੈ, ਉਹ ਸਟੂਲ ਜਿਹੜਾ ਬਾਰ-ਬਾਰ ਜਾਂਦੇ ਨੇ, ਪੇਟ ਸਾਫ਼ ਨਹੀਂ ਹੁੰਦਾ। IBS 'ਚ ਇੱਕ ਸੰਜੀਵਨੀ ਵੱਟੀ ਜੜੀ ਬੂਟੀ ਹੈ, ਉਹ ਵੀ मैं देना, पेशेंट ठीक हो जाते हैं IBS में। परमानेंट www.planetayurveda.com पर जाएं और वहाँ पे हमारे जो कंसल्टेंट्स हैं पूरे वर्ल्ड से हमारे पास पेशेंट्स जो है कंसल्ट करते हैं आयुर्वेद के रिलेटेड। हमारे MD आयुर्वेदा डॉक्टर्स हैं जो कि व्हाट्सएप वीडियो कंसल्टेशन के थ्रू आपको कंसल्टेशन देते हैं, और आप ऑनलाइन अपॉइंटमेंट बुक कर सकते हैं, और अपने जो फ्रेंड्स हैं, जो फैमिली के लोग हैं, उनको आप बता सकते हैं।